सोहंग महाराज से सिंह विष्णु भगवान दी जय। ओ माय गॉड गिव मी स्ट्रेंथ इन माय आर्म्स एंड लेग्स सो दैट आई कैन प्रे फॉर यू। ईसा जी ने किया, मोहम्मद साहब ने किया, अमाम मेहंदी क़यामत तो पहले आएगा, श्री राम ने किया, मेरा राम आएगा, राम सीता नु कहंदे ने मैं द्वापर में कृष्ण बन के आवांगा, कृष्ण जी कहंदे ने जिस तीर नाल मैनू बंधक तो मारिया अज पैरां विच ये तीर गोविंद कोल जाएगा, अजे होर अगे काम चलेगा। सारे अगे दी अगे गल करदे रहे ते गोविंद कहंदा मैं ढगी तों बाद आवांगा, अकाल पुरख नू नाल लै के आवांगा। असीं वीरो ब्रेकां ला के बह रहे हाँ, एक्सीलेटर दबाओ अगे चलो, ईसा वालियो प्रकाश पोती पढ़ो, उहदे च लिखिया है कि जदों वो आएगा उसके शीश से बहुत सारे ताज होंगे, चोरा वाग आएगा, उसके नाल सफेद वर्दी वाली फौज आएगी, जे उन्हें कोई पहचान ले तो मेरी नमस्कार करो मेरे ऊपर। तो मोहम्मद साहब ने कहा, प्रॉपर्ट मोहम्मद जी ने कहा, मोहम्मद ही आएगा भाई, मेरिया 14 सदियाँ खत्म हो गई, उस टाइम आ गए वो आन के अगे का हाल आप करेगा, वो हथ कमांड होएगी, मेरे पंथ वाले जागो। इस चाल श्री रामचंद्र जी क्या, कृष्ण जी क्या, गुरु नानक साहब ने कहा, ये सिख पंथ के वीरों तो भैनों आओ बचारीए, विचार करना कोई खराब गल नहीं है, किसी एक दूए की कटाखिश नहीं करनी, किसी दूए की निंदा नहीं है, पर आओ सारे मिल के एक हो जाइए, एक विचार करिए कि परमात्मा गुरु अवतार पैगंबर सानू की कह गए, तो अं की कर रहे हैं, असी उठिए जागीए आगे बढ़िए। गुरु ग्रंथ में गुरु नानक साहब लिखा है कि माँ बली हो उतरेगा वो भाई, आए थतरे जाए सतनामे फिर भी उसी मर्द का चेला। वो दसवां ग्रंथ गुरु ग्रंथ साहब नू गुरु गोबिंद नू हर रोज़ मनने आ, शेरा शेर बब्बर शेर, तो क्यों नहीं दसवां ग्रंथ पढ़ते, लिखा तन भाग पिया है संभल के हर जू हर मंदिर आएंगे, 250 साल बाद आएंगे, और मैं आवांगा नाल लै के पुरख अकाल नू, आ नवी सिखी साजांगा, जिन्हें कमियां रह गई ने पूरी करांगा। जो निज मंत्र तदो सब जंत्र तो वह ठिकान, मैं ऐसा निज मंत्र दियांगा अकाल पुरख का, इसलिए सारे ही मंत्र तज दियांगा। उन्हें अपना सब कुछ लिखा दिता और वो आ गया। 1691 च सिखी साजी, 1950 250 साल बाद आ गया। जे असी पहचानन तो साड़ियाँ अखा नहीं काम कर रही, मन नहीं कर रहा, कुछ शब्द में मेरा सिख को शब्द में ले, जो प्रभु को मिल लो चाहे को शब्द में ले, को जे शब्द वो सिख मेरा, मेरा बिन हर शब्द ना टेको कोई मथा, मेरा स्वरूप मेरा शब्द सब कुछ कर देता। उसने आगे डंक बजाया, दिल्ली दे विच 5 वारी वर्ल्ड रिलीजियस सम्मेलन होए, पूरी वर्ल्ड का 4 वारी चक्कर भी लगाया, पटना साहब नू अमृतसर नू सिख पंथ नू बड़ा कुछ लिखिया। वीरो जागो, सारे तो नहीं जा सकते, पर जिन्हों पर मेहर दया तरस वो कोई 2-4 जिन्हों पर होएगा, एक दूए नाल घृणा ना करो, एक दूए नफरत ना करो, हिंदू मुस्लिम सिख ईसाई जानी बोधी सारे ही एक हो गए हैं, मंदिरों मस्जिदों गुरुद्वारों चर्चा के झगड़िया भुल जाओ, काला गोरा निक्का वड्डा कोई नहीं है, सिख वै मोना वै सारे एक। वीरो मनो वो एक अकाल पुरख परमात्मा आ चुका है, असी अपने ग्रंथ वेद शास्त्र वाचो तो अगे बधो, असी कि जंजीर नाल बधे पे हाँ कि बस इस तू अगे नहीं जाना। भाई मुला शेख पंडित जड़े ने कमर्शियल ने ये अगे नहीं जान देंगे, ढोलकियाँ बाजे सहने चिमटे बजाने का नहीं काम बनेगा, अन्ना दी शब्द सुनो भाई, 5 तत्त वाकया कोई गुरु नहीं होंदा, सतगुरु जड़ा है वह परमात्मा की जोत शब्द की धार आउंदी है, ये जा युग कदे नहीं आना जड़ा हुण आया है, गोविंद आया नाल लिया हर करतार, गोविंद शब्द गुरु बन के आ गया भाई, हूँ बिना गोविंद कोई ताला भी नहीं खोल सकता, तो गोविंद उदा ही हो सकता जेड़ा उदा हुक्म मने। गुरु ग्रंथ को नहीं, गुरु ग्रंथ की मनो ये लिखा है, असीं तो वैसे ही महाप्रसाद बोल गए तो वो कर रहे हैं, नीचे सतनाम तो उपर मध पाई जा रहे हैं, सतनाम तो रहा ही नहीं, कल जो अपनी डंक खुशियाँ मनाता है, कहना बाबा नानक तेरे सतनाम नू मैं अपने मध थले दबा लिया है, तेरा काम नहीं चल रहा है, तो बाबा नानक भी कहता परमात्मा नू
ਕਿ ਜਿਹੜੀ ਮੈਂ ਸਿੱਖੀ ਬਣਾਈ ਮਹੀਨੇ ਵਿਸਾਖ, ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਕਲਯੁਗ ਅੰਤਿਮ ਹੋ ਗਈ ਗੁਸਤਾਖ, ਸਿੰਘ ਸਿੰਘਾਂ ਨਾਲ ਰੋਜ਼ ਕਹਿਣ ਲੜਾਈ ਆ। ਹੁਣ ਗੁਰੂ ਗੋਬਿੰਦ ਗੁਰੂ ਨਾਨਕ ਜੀ ਕਹਿੰਦੇ ਨੇ ਕਿ ਕਲਯੁਗ ਅੰਤਿਮ ਲੱਗੀ ਸੱਚ ਚਿਹਰਾ, ਲਹੂ ਲੁਹਾਨ ਨਜ਼ਰੀ ਆਈ ਆ, ਮੈਂ ਦੇਖ ਕੇ ਆਇਆ ਨਾਮ ਸੱਚ, ਸੱਚ ਸਭ ਬੈਠੇ ਭੁਲਾਏ ਆ, ਸੱਚੀ ਤੋਲਣੀ ਆਇਆ ਦੱਸ, ਸੱਚਾ ਤੋਲਾ ਨਜ਼ਰ ਕੋਈ ਨਾ ਆਏ। ਉਹ ਭਰਾਵੋ ਹੈਗੀ ਜਾਗਣ ਦੀ ਜ਼ਰੂਰਤ ਹੈ, ਉੱਠੋ। ਸਾਡੇ ਸੰਭ ਇਲਾਕੇ ਵਿੱਚ ਜਦੋਂ ਨੇਹ ਕਲੰਕ ਅਵਤਾਰ ਗੋਬਿੰਦ ਆਇਆ, ਨਾਲ ਲਿਆਇਆ ਹਰ ਕਰਤਾਰ, ਪਿੰਡ ਵਾਲੇਵਾਲ ਰਾਤ ਨੂੰ ਬਿਹਾਰ ਹੋ ਰਿਹਾ, ਉੱਥੇ ਭਾਈ ਆਨੰਦ ਸਿੰਘ ਇੱਕ ਸਾਡੇ ਸੰਭ ਇਲਾਕੇ ਦਾ ਭਾਈ ਬੜਾ ਤੇਜ਼ ਤਰਾਰ ਸੀ, ਬੜੀਆਂ ਗੱਲਾਂ ਕਰਦਾ ਸੀ। ਉਸਨੇ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰ ਦਿੱਤੀ ਕਿ ਮਹਾਰਾਜ ਸਾਨੂੰ ਤਾਂ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਜੇ। ਮਹਾਰਾਜ ਜੀ ਇਸ ਦੇ ਵਿੱਚ ਅੱਗੇ ਵਿਆਖਿਆ ਕਰਦੇ ਨੇ, ਗੋਬਿੰਦ ਲੇਖਾ ਕਿਤੇ ਨਹੀਂ ਲਿਖਿਆ, ਦੋਹਰਾ ਕਲਯੁਗ ਜੀਵ ਬਣਾਈ ਆ, ਸਤਿਗੁਰ ਪੂਰਾ ਕਿਸੇ ਦੁਆਰੇ ਲੈਣ ਨਾ ਜਾਏ ਸਿੱਖਿਆ, ਲਿਖਿਆ ਲੇਖ ਨਾ ਪੜ੍ਹੇ ਵਿੱਚ ਲੁਕਾਈ ਆ। ਸਤਿਗੁਰੂ ਆਪਣਾ ਸ਼ਬਦ ਲਿਖਾਉਂਦਾ ਆਪਣਾ, ਉਹ ਕਿਸੇ ਦਾ ਲੇਖ ਲਿਖਿਆ ਨਹੀਂ ਲੈਂਦਾ, ਕਿਹਨੇ ਲਿਖਿਆ। ਗੋਬਿੰਦ ਗੁਰੂ ਗੁਰੂ ਏਕਾ ਵੇਖਿਆ, ਨਾ ਮਰੇ ਨਾ ਜਾਈ ਆ। ਉਸਨੇ ਇਸ ਤਰ੍ਹਾਂ ਕਰਕੇ ਅੱਗੇ ਮਹਾਰਾਜ ਜੀ ਕਹਿਣ ਲੱਗੇ ਨੇ ਹੁਣ ਡਿਫਰੈਂਸ ਕਿ ਕਹਿ ਇਹਦੇ ਵਿੱਚ ਆਪੇ ਦੇਖੋ ਤੁਸੀਂ। ਜੇ ਉਪਜੇ ਪੰਜ ਤੱਤ ਆਪ ਤੇਜ਼ ਬਹਾਏ, ਪ੍ਰਿਥਵੀ ਕਾਸ ਮੇਲ ਮਿਲਾਇਆ, ਜੇ ਅੰਦਰ ਰੱਖੇ ਬੁੱਧ ਮਨ ਮਤ, ਕਾਮ ਕ੍ਰੋਧ ਲੋਭ ਹੰਕਾਰ ਨਾਲ ਰਲਾਇਆ। ਜੇ ਇਹਦੇ ਅੰਦਰ ਅੱਠ ਚੀਜ਼ਾਂ ਹੁੰਦੀਆਂ ਨੇ, ਇਹ ਜਿਹੜੀਆਂ ਕਾਮ ਕ੍ਰੋਧ ਲੋਭ ਹੰਕਾਰ ਅਤੇ ਬੁੱਧ ਮਨ ਮਤ। ਅੱਗੇ ਕਹਿੰਦੇ ਨੇ ਗੁਰੂ ਗ੍ਰੰਥ ਅੰਦਰ ਏਕਾ ਧੀਰਜ ਸੰਤੋਖ ਜਤ ਸਤ, ਝੂਠ ਝੂਠ ਨਜ਼ਰ ਨਾ ਆਇਆ। ਇਹ ਇੱਕ ਐਸਾ ਪਵਿੱਤਰ ਗ੍ਰੰਥ ਹੈ ਜਿਹਦੇ ਵਿੱਚ ਧੀਰਜ ਜਤ ਸੰਤੋਖ ਝੂਠ ਝੂਠ ਨਜ਼ਰ ਨਹੀਂ ਆਇਆ। ਹਰ ਕਾ ਸ਼ਬਦ ਮਹਿਮਾ ਕਥ, ਲਿਖ ਲਿਖ ਲੇਖ ਲਿਖਾਇਆ। ਇਹ ਹਰ ਕਾ ਮਹਿਮਾ ਹੈ, ਹਰ ਦਾ ਸ਼ਬਦ ਹੈ। ਹੁਣ ਵੀ ਮਹਾਰਾਜ ਕਹਿ ਰਹੇ ਨੇ ਕਿ ਬਿਨ ਹਰ ਸ਼ਬਦ ਨਾ ਟੇਕੋ ਕਦੇ ਮੱਥਾ, ਮੇਰਾ ਸ਼ਬਦ ਮੇਰਾ ਸਰੂਪ, ਸਾਚਾ ਗੁਰੂ ਸ਼ਬਦ ਇੱਕ ਦਿਨ ਆਇਆ। ਸ਼ਬਦ ਗੁਰੂ ਗੁਰੂ ਬਦਲੇ ਚੋਲਾ, ਪੰਜ ਤੱਤ ਕਾਇਆ ਆਪ ਹੰਢਾਈ ਆ। ਹਰ ਯੁੱਗ ਵਿੱਚ ਗੁਰੂ ਪੀਰ ਅਵਤਾਰ ਬਦਲੀ ਹੁੰਦੇ ਨੇ, ਨਾਮ ਬਦਲੀ ਹੁੰਦਾ। ਅਸੀਂ ਕਿੱਥੇ ਬ੍ਰੇਕਾਂ ਲਾ ਕੇ ਬਹਿ ਰਹੇ ਹਾਂ, ਇੱਕ ਹੀ ਜਗ੍ਹਾ ਹੈ। ਅੱਗੇ ਵਧੋ, ਉਹ ਪਰਮਾਤਮਾ ਯੁੱਗ ਯੁੱਗ ਬਦਲੀ ਹੋਦਾ। ਮਨ ਨੂੰ ਕਜੀਬਾਂ ਕੋਲੋਂ ਕਰੇ ਓਲਾ, ਗੁਰਸਿੱਖਾਂ ਸਾਖ ਆਤ ਨਜ਼ਰੀ ਆਈ ਆ। ਸਾਹਿਬ ਸਤਿਗੁਰੇ ਆਦਿ ਜੁਗਾਦ, ਸੁਣਾਏ ਆਪਣਾ ਢੋਲਾ, ਢੋਲਕ ਸਣਾ ਨਾ ਕੋਈ ਵਜਾਈ ਆ। ਗੁਰੂ ਪੀਰ ਅਵਤਾਰ ਪੰਜ ਲਾਉਂਦੇ ਨੇ, ਉਹ ਕੋਈ ਢੋਲਕ ਸਹਿਣੇ ਬਾਜੇ ਨਹੀਂ ਵਜਾਉਂਦੇ, ਉਹ ਇਹਨਾਂ ਦੇ ਸ਼ਬਦ ਨਾਲ ਕਰਦੇ ਨੇ। ਮਾਫ਼ ਕਰਨਾ, ਇਹ ਮੁੱਲਾ ਭਾਈ ਸੇਖ ਪੰਡਿਤ ਜਿਹੜੇ ਨੇ ਕਮਰਸ਼ਲ ਹੋ ਗਏ ਨੇ, ਇਹ ਸਾਨੂੰ ਸੱਚ ਪੜ੍ਹ ਗਏ ਆਪਣੇ ਗ੍ਰੰਥ ਵੇਦ ਸ਼ਾਸਤਰਾਂ ਜੋ ਲਿਖਿਆ ਨਹੀਂ ਸਮਝਾ ਰਹੇ। ਵੀਰੋ ਪੜ੍ਹੋ, ਸੁਣੋ, ਵਿਚਾਰੋ ਅਤੇ ਅਮਲ ਕਰੋ। ਉਹਨਾਂ ਨੂੰ ਕਹੋ ਕਿ ਭਾਈ ਸਾਨੂੰ ਉਹ ਪੜ੍ਹ ਕੇ ਲਾਓ, ਢੋਲਕੀਆਂ ਬਾਜੇ ਸਣੇ ਜ਼ਿਆਦਾ ਨਹੀਂ ਵਜਾਓ, ਇਸ ਕਰਕੇ ਉਹ ਸਾਨੂੰ ਦੱਸੋ। ਨਿਰਗੁਣ ਸਰਗੁਣ ਬਨ ਬਨ ਤੋਲਾ, ਨਾਮ ਕੰਡੇ ਲਏ ਤੁਲਾਏ ਆ। ਨਿਰਗੁਣ ਪਰਮਾਤਮਾ ਸਰਗੁਣ ਬਣਦਾ ਹੈ ਜਦੋਂ ਸਤਿਗੁਰ ਨਾਨਕ ਵਿੱਚ ਆ ਗਏ। ਸਤਿਗੁਰ ਨਾਨਕ ਜੀ ਕਹਿੰਦੇ ਨੇ, ਨਾਨਕ ਨਹੀਂ, ਸਤਿਗੁਰ ਨਾਨਕ ਦੇ ਬਣੋ ਬਜਾਈ। ਇਸੇ ਚਾਲੀ ਬਾਕੀ ਗੁਰੂ ਪੀਰ ਵੀ ਕਹਿੰਦੇ ਨੇ, ਪੰਜ ਤੱਤ ਸਰੀਰ ਨਹੀਂ ਬਾਈ, ਇਹ ਤਾਂ ਅਸੀਂ ਤੁਹਾਨੂੰ ਸਮਝਾਉਣ ਵਾਸਤੇ ਆਏ ਹਾਂ। ਇਹ ਤਾਂ ਸਾਡਾ ਚੋਲਾ ਹੈ, ਇਹ ਗੁਲਾਬ ਹੈ, ਲੇਕਿਨ ਅੰਦਰ ਸਾਡੇ ਉਹ ਜੋਤ ਸ਼ਬਦ ਦੀ ਧਾਰ ਹੈ, ਉਹ ਸਾਰੇ ਗੁਰੂ ਰਾਜੇ ਨੇ। ਉਹ ਕਿਹੜਾ ਸਿੱਖ ਹੈ ਜਿਹੜਾ ਕਿ ਇਹ ਗੱਲ ਨੂੰ ਮੰਨੇ? ਸੋ ਸਿੱਖ ਜੋ ਸਿੱਖਿਆ ਕਰੇ ਪਰਵਾਨ, ਨਾਨਕ ਨਿਰਗੁਣ ਸਰਗੁਣ ਕਰੇ ਪੜ੍ਹਾਈ ਆ। ਚਾਰ ਵਰਨ ਵੇਖਾ ਕਰ ਧਿਆਨ, ਅੰਦਰ ਬੈਠਾ ਸੱਚਾ ਮਾਈ ਆ। ਅੱਠੇ ਪੈਰ ਰਹੇ ਨਿਗਵਾਨ, ਦਿਵਸ ਰਹਿਣ ਸੇਵ ਕਮਾਈ ਆ। ਨਾਤਾ ਟੁੱਟੇ ਹਿੰਦੂ ਸਿੱਖ ਮੁਸਲਮਾਨ, ਆਤਮ ਬ੍ਰਹਮ ਘੱਟ ਘੱਟ ਨਜ਼ਰੀ ਆਈ ਆ। ਉਹਦੇ ਅੰਦਰ ਫਿਰ ਬੈਰ ਅਤੇ ਵਿਰੋਧ ਦੂਸਰੇ ਨਾਲ ਨਹੀਂ ਰਹਿੰਦਾ, ਕਾਲਾ ਗੋਰਾ ਚਿੱਟਾ ਅਮੀਰ ਗਰੀਬ ਕੰਗਾਲ ਨਹੀਂ, ਉਹ ਸਾਰਾ ਇੱਕ ਨੂੰ ਸਮਝਦਾ ਹੈ। ਉਹਨੂੰ ਫਿਰ ਹਿੰਦੂ ਮੁਸਲਮਾਨ ਆਪਸ ਵਿੱਚ ਦੁਸ਼ਮਣੀਆਂ ਨਹੀਂ ਹੁੰਦੀਆਂ ਧਾਰੀਆਂ, ਇਹ ਕਰਦਾ ਹੈ। ਜਿਸ ਗੋਬਿੰਦ ਸੂਰਾ ਮਿਲੇ ਆਣ, ਗੁਰੂ ਗ੍ਰੰਥ ਦੇ ਗਵਾਈ ਆ। ਗੁਰੂ ਗ੍ਰੰਥ ਗਵਾਹੀ ਦਿੰਦਾ ਹੈ, ਜਿਹੜਾ ਇਸ ਤਰ੍ਹਾਂ ਦਾ ਜਨ ਭਗਤ ਬਣ ਜਾਏਗਾ, ਸਾਰਿਆਂ ਨਾਲ ਪਿਆਰ ਕਰੇਗਾ, ਕਿਸੇ ਨਾਲ ਝਗੜਾ ਨਹੀਂ ਕਰੇਗਾ, ਵਿਚਾਰ ਕਰੇਗਾ, ਉਹਨੂੰ ਅਣ ਕੇ ਜ਼ਰੂਰ ਮਿਲੇਗਾ। ਗੁਰ ਕਾ ਸ਼ਬਦ ਜਿਸ ਲਿਆ ਪਛਾਣ, ਖੋਜਣ ਬੰਨ ਖੰਡ ਨਾ ਜਾਈ ਆ। ਜਿਹਨੇ ਉਹਨੂੰ ਸ਼ਬਦ ਨੂੰ ਪਛਾਣ ਲਿਆ, ਉਹ ਪੀਰਾਂ ਫਕੀਰਾਂ ਮੜੀਆਂ ਮਸਾਨਾਂ ਦੇਵੀਆਂ ਦੇਵਤਿਆਂ ਕੋਲ ਨਹੀਂ ਜਾਏਗਾ।
ਉਹ ਤੀਰਥਾਂ ਤੱਟਾਂ ਪਰ ਜਾ ਕੇ ਧੱਕੇ ਨਹੀਂ ਖਾਏਗਾ, ਉਹਦਾ ਤਾਂ ਕੰਮ ਬਣ ਹੀ ਜਾਏਗਾ ਜਿਹਦਾ ਉਹਦੇ ਨਾਲ ਹੋ ਗਿਆ। ਫਿਰ ਜਾਂ ਕਾ ਹਿਰਦਾ ਸ਼ੁੱਧ ਹੈ ਖੋਜ ਸ਼ਬਦ ਮੇ ਲੇ, ਭਰਾਵੋ ਪਹਿਲੇ ਵੀ ਮਹਾਰਾਜ ਲਿਖ ਕੇ ਗਏ ਜੋ ਪ੍ਰਭ ਕੋ ਮਿਲ ਲੋਚ ਹੈ ਖੋਜ ਸ਼ਬਦ ਮੇ ਲੇ। ਹੁਣ ਕਹਿੰਦੇ ਖੋਜੇ ਸ਼ਬਦ ਉਹ ਸਿੱਖ ਮੇਰਾ, ਹੁਣ ਵੀ ਕਿਹਾ ਬਿਨ ਸਤਿਗੁਰ ਪੂਰੇ ਹਿਰਦਾ ਨਾ ਹੋਏ ਸ਼ੁੱਧ, ਲੱਖ 84 ਹੋਏ ਹਲਕਾਈ ਆਹ, ਬਿਨਾਂ ਉਸਨੂੰ ਹੋ ਨਹੀਂ ਸਕਦਾ। ਬਾਣੀ ਬੜੀ ਹੈ, ਦਿਲ ਕਰਦਾ ਕਿ ਹੋਰ ਪੜ੍ਹੀਏ, ਲੇਕਿਨ ਇੰਨਾ ਯੂਟਿਊਬ ਦੇ ਉੱਪਰ ਪੈ ਨਹੀਂ ਸਕਦਾ, ਫਟਾਫਟ ਇਹ ਬੰਦ ਹੋ ਜਾਂਦੀ ਹੈ, 5-7 ਮਿੰਟ ਦੀ ਹੈ, ਇਸ ਕਰਕੇ ਇਹ ਛੋਟਾ ਛੋਟਾ ਹੀ ਹੁੰਦਾ। ਪੜ੍ਹ ਪੜ੍ਹ ਥੱਕੇ ਜੀਵ ਗਵਾਰ, ਜਗਤ ਵਾਸਨਾ ਨਾ ਕੋਈ ਮਿਟਾਈ ਆ, ਅੰਦਰ ਬੜ੍ਹ ਨਾ ਦਰਸ਼ਨ ਪਾਇਆ, ਘਰ ਮਿਲਿਆ ਨਾ ਮੀਤ ਮਰਾਰ, ਗੋਬਿੰਦ ਬੈਠਾ ਮੁੱਖ ਪਵਾਈ ਆ। ਹੁਣ ਗੋਬਿੰਦ ਸਾਡੇ ਨਾਲ ਭਰਾਵੋ ਰੁੱਸਿਆ ਹੈ, ਕਿਉਂ ਅਸੀਂ ਉਹਦਾ ਕਹਿਣਾ ਨਹੀਂ ਮੰਨ ਰਹੇ, ਅਸੀਂ ਗੁਰੂ ਗ੍ਰੰਥ ਕੋ ਮੰਨ ਰਹੇ ਹਾਂ, ਕੂ ਨਹੀਂ ਮੰਨ ਰਹੇ। ਜੇ ਕੀ ਮੰਨੀਏ ਤਾਂ ਫਿਰ ਮਹਾਂਪ੍ਰਸ਼ਾਦ ਕਹੇਗਾ ਉਹ ਨਾ ਖਾਈਏ, ਫਿਰ ਅਸੀਂ ਸਤਨਾਮ ਦੇ ਉੱਪਰ ਮੱਧ ਨਾ ਪਾਈਏ। ਕਲਯੁਗ ਬਾਬੇ ਨਾਨਕ ਨੂੰ ਕਹਿੰਦਾ ਬਾਬਾ ਤੇਰੇ ਸਤਨਾਮ ਦੇ ਉੱਪਰ ਮੈਂ ਮੱਧ ਪਾ ਕੇ ਮੈਂ ਆਪਣਾ ਕੰਮ ਚਲਾ ਲਿਆ ਤੇਰੇ ਸਿੱਖਾਂ ਦੇ। ਸਤਿਗੁਰੂ ਨਾਨਕ ਵੀ ਕਹਿੰਦਾ ਹੈ ਅਤੇ ਕਲਯੁਗ ਅੰਤਮ ਲੱਗੀ ਸੱਟ, ਮੈਂ ਦੇਖ ਕੇ ਆਇਆ ਨਾਮ ਸੱਚ ਸੱਚ ਸਭ ਵੱਡੇ ਭੁਲਾਈ ਆ, ਸੱਚੀ ਤੁਲ ਨਹੀਂ ਆਇਆ ਦੱਸ ਸੱਚਾ ਤੋਲਾ ਨਜ਼ਰ ਕੋਈ ਨਾ ਆਈ। ਗੁਰੂ ਗੋਬਿੰਦ ਸਿੰਘ ਵੀ ਕਹਿ ਰਹੇ ਨੇ ਮੈਂ ਲੇਖੇ ਲਾਈ ਆਪਣੇ ਆਪਣੇ ਪੁੱਤਰਾਂ ਦੀ ਰਾਤ, ਮੈਂ ਤੁਹਾਡੇ ਵਾਸਤੇ ਮਾਸੀ ਦੀ ਬਾੜੇ ਝਾੜੀਆਂ ਵਿੱਚ ਸੁੱਤਾ, ਆਪਣਾ ਪਿਤਾ ਵਾਰਿਆ ਪੁੱਤਰ ਵਾਰਿਆ। ਉਹ ਸਿੱਖ ਪੰਥ ਦੇ ਲੋਕੋ ਮੈਨੂੰ ਤਾਂ ਪਛਾਣ ਲਓ, ਜੇ ਤੁਸੀਂ ਗੋਬਿੰਦ ਨੂੰ ਪਿਆਰ ਕਰਦੇ ਹੋ ਤਾਂ ਦਸਵਾਂ ਗ੍ਰੰਥ ਕਿਉਂ ਨਹੀਂ ਪੜ੍ਹਦੇ ਬਾਈ। ਦਸਵੇਂ ਗ੍ਰੰਥ ਵਿੱਚ ਗੁਰੂ ਗੋਬਿੰਦ ਸਿੰਘ ਨੇ ਆਪਣੇ ਸਾਰੇ ਲੇਖ ਲਿਖੇ ਨੇ, ਲੇਕਿਨ ਉਹ ਪੜ੍ਹੋਗੇ ਸੁਣੋਗੇ ਵਿਚਾਰੋਗੇ, ਉਹਨੂੰ ਤਾਂ ਪੜ੍ਹਦੇ ਨਹੀਂ ਹੈ, ਬਾਕੀ ਢੋਲਕੀਆਂ ਬਾਜੇ ਸਿਆਣੇ ਵਜਾਈ ਜਾ ਰਹੇ ਹੋ। ਭਰਾਵੋ ਮੈਂ ਕਿਸੇ ਅਗੇਂਸਟ ਨਹੀਂ ਹੈ, ਪਰ ਮੈਂ ਬੇਨਤੀਆਂ ਕਰ ਰਿਹਾ ਕਿ ਦੋਸਤੋ ਵੇਲਾ ਗਿਆ ਹੱਥ ਨਹੀਂ ਲਿਆਉਣਾ, ਕਿਆਮਤ ਬੜੀ ਨਜ਼ਦੀਕ ਹੈ, ਉਹ ਜਾਗੋ ਮਤ ਇੱਕ ਜਗ੍ਹਾ ਖੜ੍ਹੇ ਰਹੋ ਭਾਈ, ਬ੍ਰੇਕ ਲੱਗ ਗਈ ਹੈ, ਇਸ 'ਤੇ ਅੱਗੇ ਨਹੀਂ ਜਾਣਾ, ਇਸ 'ਤੇ ਅੱਗੇ ਔਰ ਵੀ ਬਹੁਤ ਕੁਛ ਹੈ ਦੋਸਤੋ ਜੇ ਅਸੀਂ ਪੜ੍ਹੀਏ। ਅਤੇ ਨੰਦ ਸਿੰਘ ਨੇ ਇਹ ਵੀ ਕਹਿ ਦਿੱਤਾ ਕਿ ਮਹਾਰਾਜ ਜਿਹੜਾ ਘਰ ਘਰ ਆਵੇ ਉਹਦੇ ਚਰਨ ਨਾ ਲੱਗੋ, ਤਾਂ ਮਹਾਰਾਜ ਜੀ ਕਹਿੰਦੇ ਗੁਰੂ ਅਵਤਾਰ ਗੁਰ ਅਵਤਾਰ ਪੈਗੰਬਰ ਆਦਿ ਜੁਗਾਦ ਮੰਗਤਾ, ਗੁਰਸਿੱਖਾਂ ਕੋਲੋਂ ਮੰਗਣ ਜਾਏ ਪਿਆਰ। ਗੁਰੇ ਅਵਤਾਰ ਪੈਗੰਬਰ ਭੁੱਖਾ ਨਹੀਂ ਰੋਟੀ ਕੱਪੜੇ ਧਨ ਦਾ, ਉਹ ਤਾਂ ਭਾਈ ਦੇਣ ਆਉਂਦੇ ਨੇ, ਲੈਣ ਕੁਛ ਨਹੀਂ ਆਉਂਦੇ। ਸਾਨੂੰ ਇਸ ਸੰਸਾਰ 'ਚੋਂ ਜੰਜਾਲ 'ਚੋਂ ਕੱਢਣ ਆਉਂਦੇ ਨੇ, ਅਸੀਂ ਉਹਨਾਂ ਦੀ ਕਦਰ ਨਹੀਂ ਜਾਣੀ, ਅਸੀਂ ਕਦਰ ਨਹੀਂ ਜਾਣੀ ਤਾਂ ਸਾਡੀ ਵਜ੍ਹਾ ਨਾਲ ਉਹਨਾਂ ਦੇ ਵੀ ਪੇਸ਼ੀ ਪਰਮਾਤਮਾ ਕੋਲ ਹੋ ਗਈ। ਪਰਮਾਤਮਾ ਕਹਿੰਦਾ ਮੇਰੇ ਕੋਲ ਕੋਈ ਪੂਜਾ ਹੀ ਨਹੀਂ ਹੈ, ਇਹ ਗੁਰੂ ਅਵਤਾਰ ਪੈਗੰਬਰੋ ਮੈਂ ਤੁਹਾਨੂੰ ਨਾਮ ਦੇ ਕੇ ਭੇਜਿਆ, ਮੇਰੇ ਕੋਲ ਪੂਜਾ ਹੀ ਕੋਈ ਨਹੀਂ, ਸਾਰੇ ਮੜੀਆਂ ਕੀ ਮਛਾਨੇ ਕੀ ਮੂਰਤੀਆਂ ਕੀ ਪੂਜੇ ਜਾ ਰਹੇ ਨੇ, ਕੜਾਹ ਪ੍ਰਸ਼ਾਦ ਖਾਈ ਜਾ ਰਹੇ ਨੇ, ਕੋਈ ਨਹੀਂ ਦੇਖ ਰਿਹਾ, ਤੁਸੀਂ ਤਾਂ ਭੋਗ ਲਾਉਣ ਹੁਣ ਜਾਣ ਦਾ ਕੋਈ ਜ਼ਰੂਰਤ ਹੀ ਨਹੀਂ, ਉਹ ਹੱਥ ਖੜ੍ਹੇ ਕਰ ਦਿੰਦੇ ਨੇ। ਪਰਮਾਤਮਾ ਕਹਿੰਦਾ ਬੋਲੀ ਦਿਓ ਹੁਣ ਕੌਣ ਜਾਗਾ ਠੀਕ ਕਰਨ, ਕਹਿੰਦੇ ਸਾਡੀ ਬੋਲੀ ਜੀਰੋ, ਅਸੀਂ ਨਹੀਂ ਜਾਣਾ। ਗੋਬਿੰਦ ਨੂੰ ਕਹਿੰਦੇ ਤੂੰ ਚੱਲ, ਗੋਬਿੰਦ ਕਹਿੰਦਾ ਮੈਂ ਵੀ ਨਹੀਂ ਜਾਣਾ।